ਉਹ ਭੱਜ ਜਾਂਦੇ ਆ ਹੋਵੇ ਕਿੱਥੇ ਮਰਜ਼ੀ ਭੱਜ ਲੋ ਆ ਵੇਖੋ ਦੀ ਭੈਣ चल रहे ब्याह समागम नूं उस वेले रोकना पै गया जदों ब्याह समागम च लाड़े दी पहली घरवाली पहुंच गई ते लाड़े ते बिना तलाक लए ब्याह कराउण दा दोष लगाया गया। एक शादीशुदा लड़के वल्लों अपनी पत्नी तो बिना तलाक लए अते बिना लिख पढ़ तो दूजा ब्याह करवाया जा रहा सी। पुलिस ने लड़की दे घर जाके लड़के वल्लों कीते जा रहे दूसरे ब्याह दे संबंध विच दस के पहली ब्योहता लड़की दे परिवार वालिआं ने ब्याह रुकवा दिता। मौके पर पहुंची पहली पत्नी ने दस्या कि मेरा 4 साल पहला गुरमीत सिंह पुत्र बलविंदर सिंह दे नाल रीति रिवाजां नाल व्याह होया सी ते मेरा एक 3 साल का लड़का भी है। उन्होंने कहा कि मेरे नाल कुटमार करता सी ते होर दहेज की मंग करता सी जिस कारण मेरे नाल कुटमार की जाती सी ते मैनू घरों कढ दिता गया पर साडा केस कोर्ट विच चल रहा है। मेरे घर वाले ने ना चोरी व्याह कराता पे मेरा पिंड राउ के थाड़ ते चोरी व्याह कराई जाता है अजे मेरा कोई निबड़ा नहीं कोई कुछ नहीं ए दूजे अपने चोरी गुरु सर मंडी च ते हुण की किवें पता लग गया तुहानू हानू हुणे चोरी करन दा पे सानू किसे पता चल गया कि अच्छा किन्ने बच्चे किन्ने तो बच्चा मुंडा काकू है किन्ने साल पहले हो गए ए 4 सालां दा हो गया चार तिन्नां दा हो गया ब्याह होण किन्ने साल हो गए ए 4 साल ਸਾਡੇ ਤੇ ਤਿੰਨਾ ਦਾ ਕਾਕ ਤੇ ਜਦੋਂ ਤੁਸੀਂ ਇੱਥੇ ਆਏ ਉਹ ਮਿਲਿਆ ਨਹੀਂ ਚਲਾ ਗਿਆ ਸੀ ਨਹੀਂ ਕੋਈ ਨਹੀਂ ਚਲਾ ਤੇ ਕੀ ਮੰਗ ਕਰਦੇ ਇਹ ਦੂਜੀ ਗੱਡੀ ਦੀ ਮੰਗੇ ਤੇ ਕੁੱਟ ਮਾਰ ਬਹੁਤ ਕਰਦੇ ਸਾਰੇ ਜੀ ਰਾਲ ਮਿਲ ਤੇ ਅੱਛਾ ਤੂੰ ਨਵਾਂ ਵਿਆਹ ਕਰਾਈ ਜਾਂਦਾ ਨਵਾਂ ਵਿਆਹ ਕਰਾਈ ਜਾਂਦਾ ਹੈ ਇਸ ਮੌਕੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਗੁਰੂ ਹਰ ਸਹਾਈ ਪਿੰਡ ਦੇ ਇੱਕ ਪਰਿਵਾਰ ਵੱਲੋਂ ਆਪਣੀ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ ਜਿਸ ਦਾ ਕਿ ਆਨੰਦ ਕਾਰਜ ਕਰਵਾਇਆ ਜਾ ਰਿਹਾ ਸੀ ਤਾਂ ਮੌਕੇ ਤੇ ਉਸਦੀ ਪਹਿਲੀ ਪਤਨੀ ਤੇ ਉਸਦਾ ਪਰਿਵਾਰ ਆ ਗਿਆ ਤੇ ਮੌਕੇ ਤੋਂ ਲਾੜਾ ਤੇ ਉਸਦਾ ਪਰਿਵਾਰ ਫਰਾਰ ਹੋ ਗਏ ਨੇ। ਅੱਜ ਆਨੰਦ ਕਾਰਜ ਹੋਇਆ ਜੋ ਇੱਥੇ ਸਾਡੇ ਮਹੱਲੇ ਦੇ ਨੇ ਜੋ ਰਜਿੰਦਰ ਸਿੰਘ ਜੋ ਕੇਵਲ ਦਾ ਕੰਮ ਕਰ ਰਹੇ ਨੇ ਉਹਨਾਂ ਨੇ ਆਖਿਆ ਸੀ ਕਿ ਬਾਬਾ ਜੀ ਆਪਣੀ ਲੜਕੀ ਦੀ ਸ਼ਾਦੀ ਹੈ ਤੇ ਆਨੰਦ ਕੇ ਕਰਨਾ ਇੱਕ ਦਿਨ ਪਹਿਲਾਂ ਸ੍ਰੀ ਸੁਖਮਣੀ ਸਾਹਿਬ ਦਾ ਪਾਠ ਹੋਇਆ ਅੱਜ ਆਨੰਦ ਕਾਰਜ ਹੋਇਆ ਜਦੋਂ ਅਰਦਾਸ ਕਰਨ ਲੱਗੇ ਇਹਦੇ ਪਿੱਛੋਂ ਸਾਨੂੰ ਫੋਨ ਆਇਆ ਹੈ ਸਿੰਘ ਨੂੰ ਕਿ ਵੀ ਪੁਲਿਸ ਆ ਰਹੀ ਹੈ ਅਸੀਂ ਆਖਿਆ ਵੀ ਸਾਨੂੰ ਤਾਂ ਕੋਈ ਚੱਕਰ ਦਾ ਪਤਾ ਨਹੀਂ ਇਹ ਨਹੀਂ ਹੁਣ ਪਤਾ ਵੀ ਇਹਨਾਂ ਦਾ ਕੋਈ ਕੀ ਪਿਛਲਾ ਕਹਿੰਦੇ ਮੁੰਡਾ ਵਿਆਹਿਆ ਸੀ ਜਾਂ ਕੋਈ ਚੱਕਰ ਸੀਗਾ ਅਸੀਂ ਉਹ ਆਨੰਦ ਕਾਰਜ ਜਿਹੜਾ ਕਰਨ ਲੱਗੇ ਅਤੇ ਕਰਕੇ ਅਤੇ ਅਰਦਾਸ ਕਰਕੇ ਅਤੇ ਪ੍ਰਸ਼ਾਦ ਵੰਡਣ ਲੱਗੇ ਅਤੇ ਰੌਲਾ ਪੈ ਗਿਆ ਅਤੇ ਬਾਕੀ ਇਹ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕੀ ਚੱਕਰ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਮੁੰਡੇ ਵਾਲੇ ਕਿੱਥੋਂ ਦੇ ਸੀ ਇਹ ਕੇਸਰ ਵਾਲੀ ਬਸਤੀ ਦੇ ਲੜਕੇ ਵਾਲੇ ਲੋਕਲ ਸੀ ਹਾਂ ਲੋ ਉਹ ਮੱਲੇ ਸਾਡੇ ਦੇ ਇੱਥੋਂ ਦੇ ਸੀ ਪੁਲਿਸ ਆਉਣ ਤੋਂ ਪਹਿਲਾਂ ਭੱਜ ਗਏ ਸੀਗੇ ਇੱਥੇ ਹਾਂ ਉਹ ਜੇ ਇੱਥੇ ਜਦੋਂ ਅਸੀਂ ਤਾਂ ਪ੍ਰਸ਼ਾਦ ਵੀ ਨਹੀਂ ਅਜੇ ਵੰਡਿਆ ਉਹ ਪਹਿਲਾਂ ਹੀ ਭੱਜ ਗਏ ਕਾਰਾਂ 'ਚ ਬਹਿ ਗਏ ਕਿੰਨੇ ਬੰਦੇ ਆਏ ਸੀ ਆਨੰਦ ਕਾਰਜ ਵਿੱਚ ਹੈ ਸੀ 15 ਕੋਈ 10-15 ਜਣੇ ਸੀ ਜ਼ਿਆਦਾ ਨਹੀਂ ਸੀ ਕੁਝ ਸੈਨ ਵਗੈਰਾ ਕਰਵਾਏ ਉਹਨਾਂ ਨੇ ਤੁਸੀਂ ਨਾ ਕੋਈ ਨਹੀਂ ਅਸੀਂ ਕਰਵਾਉਣ ਲੱਗੇ ਫਿਰ ਉੱਤੋਂ ਰੌਲਾ ਪੈ ਗਿਆ ਮੈਂ ਨਹੀਂ ਫਿਰ ਕਰਵਾਏ ਨਹੀਂ ਸੈਨ ਇਸ ਮੌਕੇ ਜਦ ਲੜਕੀ ਦੇ ਪਿਤਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ ਕਿ ਲੜਕੇ ਦਾ ਪਹਿਲਾ ਵਿਆਹ ਹੋਇਆ ਏ ਤੇ ਉਸਦਾ ਇੱਕ ਲੜਕਾ ਵੀ ਹੈ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਦੱਸਿਆ ਗਿਆ ਕਿ ਸਾਡਾ ਲੜਕਾ ਕੁਆਰਾ ਏ ਅਸੀਂ ਉਸਦਾ ਵਿਆਹ ਕਰਨਾ ਏ ਤੇ ਪਹਿਲਾਂ ਸਾਡੀ ਮੰਗਣੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਅੱਜ ਬਰਾਤ ਆਈ ਹੋਈ ਹੈ ਤੇ ਜਿੱਥੇ ਕਿ ਗੁਰਦੁਆਰਾ ਸਾਹਿਬ ਵਿਖੇ ਆਨੰਦ ਕਾਰਜ ਚੱਲ ਰਹੇ ਸਨ ਤਾਂ ਪੁਲਿਸ ਅਤੇ ਉਸ ਲੜਕੇ ਦੀ ਪਹਿਲੀ ਪਤਨੀ ਆ ਗਈ ਜਿਸ ਤੋਂ ਬਾਅਦ ਸਾਨੂੰ ਇਸ ਸਾਰੇ ਮਾਮਲੇ ਦਾ ਪਤਾ ਲੱਗਿਆ ਉਹਨਾਂ ਕਿਹਾ ਕਿ ਮੈਂ ਲੱਖਾਂ ਰੁਪਏ ਇਸ ਵਿਆਹ ਤੇ ਖਰਚ ਕਰ ਚੁੱਕਿਆ ਅੱਜ ਇਹ ਪਤਾ ਨਾ ਲੱਗਦਾ ਤਾਂ ਸਾਡਾ ਪਰਿਵਾਰ ਖਰਾਬ ਹੋ ਜਾਣਾ ਸੀ ਇਹ ਜੀ ਆਪਾਂ ਗੁੜੀਆ ਦਾ ਇੱਥੇ ਪਿੰਡ ਖੈਰੇ ਕਿਆਂ ਮੰਗਣਾ ਇੱਥੇ ਕੀਤਾ ਸੀ ਅਤੇ ਵੀ ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਹੈਗਾ ਸੀ ਵੀ ਇਹਨਾਂ ਦਾ ਮੁੰਡਾ ਅੱਗੇ ਵਿਆਹਿਆ ਜਾਂ ਕੁਛ ਵੀ ਇਹਨਾਂ ਦਾ ਸਾਡਾ ਮੁੰਡਾ ਤਾਂ ਕੁਆਰਾ ਹੈਗਾ ਅਤੇ ਅਸੀਂ ਆਖਿਆ ਚਲੋ ਠੀਕ ਹੈ ਅਸੀਂ 1-2 ਘਰਾਂ ਨੂੰ ਪੁੱਛਿਆ ਸਾਨੂੰ ਵੀ ਆਖਿਆ ਠੀਕ ਹੋਵੇਗਾ ਵੀ ਜ਼ਿਆਦਾ ਅਸੀਂ ਮੁੰਡੇ ਕਿਸੇ ਪੁੱਛਿਆ ਕਹਿੰਦੇ ਦੇ ਸਵਾਮੀ ਨੇ ਮੈਂ ਕਿਹਾ ਚਲ ਸਵਾਮੀ ਬੰਦੇ ਚੰਗੇ ਹੁੰਦੇ ਨੇ ਅਤੇ ਪਰ ਇਹ ਨਹੀਂ ਪਤਾ ਸੀ ਹੈਗਾ ਜਿਵੇਂ ਆ ਵਿਆਹ ਦਾ ਟਾਈਮ ਆ ਗਿਆ ਜਾਂ ਵਿਆਹ ਰੱਖਿਆ ਸੀ ਹੁਣ ਅੱਜ 13 ਤਰੀਕ ਦੀ ਬਰਾਤ ਸੀ ਠੀਕ ਹੈ ਅਤੇ ਉਹ ਮਹਾਰਾਜ ਜੀ ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਮੁੰਡਾ ਤਾਂ ਅੱਗੇ ਵਿਆਹ ਆਇਆ ਉਹਦੇ ਕੋਲ ਇੱਕ ਬੇਟਾ ਵੀ ਹੈਗਾ ਅਤੇ ਉਹ ਕੁੜੀ ਵੀ ਆ ਗਈ ਵਿਚਾਰੀ ਉਹ ਕਹਿੰਦੀ ਮੈਂ ਬਰਾਉ ਕੇ ਪਿੰਡ ਦੇ ਨਿਕਲੀ ਉਹ ਤੇ ਮੈਂ ਕਿਹਾ ਬਹੁਤ ਮਾੜਾ ਸਾਡੇ ਨਾਲ ਤਾਂ ਬਹੁਤ ਧੋਖਾ ਹੋ ਗਿਆ ਤੁਸੀਂ ਸਾਰਾ ਅਰੇਂਜਮੈਂਟ ਕੀਤਾ ਟੈਂਟ ਲਾਇਆ ਰਿਸ਼ਤੇਦਾਰ ਹਾਂਜੀ ਹਾਂਜੀ ਮੈਂ ਬਹੁਤ ਖਰਚਾ ਜੀ ਮੇਰਾ ਰੁਪਇਆ 4-5 ਲੱਖ ਰੁਪਏ ਖਰਚਾ ਹੋ ਗਿਆ ਸਾਰੇ ਪੈਣਾ ਪਈ ਹੋ ਗਏ ਮੈਂ ਤਾਂ ਸਗੋਂ ਆਪਦੀ ਮਿੱਟੀ ਪਲੀਤ ਕਰਤੀ ਇਹਨਾਂ ਨੇ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਆਹ ਕੁਛ ਕਿਉਂਕਿ ਝੂਠ ਮਾਰਿਆ ਗਿਆ ਸਾਨੂੰ
धोखे च रखा कि साडा मुंडा तो कुआरा है असी ठीक है मेरी कहड़ा बच्ची भी व्याही सी जा मेरी बच्ची कोई हैगा सी कोई अंगहीन सी जा मेरी बच्ची कोई रोग सी दर्शन जो गल सूचना मिली सी के वासी बस्ती केसर सिंह वाली च पहला ही शादी शुदा लड़के वालों दूसरा व्याह करवाया जा रहा सी तां मौके ते पहुंच के गुरुद्वारा साहब दे ग्रंथी नाल गलबात कीती गई तां पूरे मामले दी जांच पड़ताल कीती गई। ये लड़का सी जी पिंड केसर सिंह बस्ती दा ये पहला राऊ के अठार शादीशुदा सी ते इन्हां दा किसी गल्लों डिस्प्यूट पै गया ते कोर्ट केस चलदा इन्हां दा ते अज दोबारा शादी कराउण लगा सी इत्थे गुरु साहिब दे नाल मौके ते कुछ मिले जी कि फरार नहीं भज गए जी फिरोजपुर तो पत्रकार सुखचैन सिंह दी रिपोर्ट हमदर्द टीवी।